ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਤੇ ਹਾਈ ਡਿਵੈਲਪਡ ਦੇਸ਼ ਕੈਨੇਡਾ ਇਸ ਟਾइम कोलैप्स कर रहा है। में अगर बुरा लग रहा हो, डर लग रहा हो तो लगना चाहिए, बिकॉज ऐसी हालत है कनाडा की अभी फिलहाल, एंड आई एम श्योर ये कुछ सालों तक रहेगी ऐसी ही। Because something crazy has been happening in the last couple of years. Seems a lot of people are moving out of the country. तो भाई आपकी जिंदगी यहाँ पे आके नर्क भी बन सकती है। I don't see my future in Canada. I don't understand anymore. Because I'm not enjoying it here. How the hell is anyone existing in Canada? Like I feel trapped. ਹਜ਼ਾਰਾਂ ਲੋਕ ਕੈਨੇਡਾ ਛੱਡ ਰਹੇ ਹਨ। ਮਹਿੰਗਾਈ ਪਿਛਲੇ 40 ਸਾਲ ਦਾ ਰਿਕਾਰਡ ਤੋੜ ਚੁੱਕੀ ਹੈ। ਲੋਕਾਂ ਦੀਆਂ ਨੌਕਰੀਆਂ ਜਾ ਰਹੀਆਂ ਹਨ। ਕੈਨੇਡਾ ਦੀਆਂ ਸੜਕਾਂ ਤੇ ਨਸ਼ਾ ਖੁੱਲ੍ਹੇਆਮ ਵਿਕ ਰਿਹਾ ਹੈ। ਵਾਇਲੈਂਸ ਤੇ ਕ੍ਰਾਈਮ ਰੇਟ ਪਿਛਲੇ 30 ਸਾਲ ਤੋਂ ਸਭ ਤੋਂ ਜ਼ਿਆਦਾ ਹੈ। ਪਿਛਲੇ 2 ਸਾਲਾਂ ਤੋਂ ਹੀ ਇਹ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈ। ਕੈਨੇਡਾ ਵਿੱਚ ਘਰ ਰੈਂਟ ਕਰਨਾ ਅਤੇ ਖਰੀਦਣਾ ਲਗਭਗ 17% ਪਾਪੂਲੇਸ਼ਨ ਲਈ ਇੰਪੋਸੀਬਲ ਹੋ ਚੁੱਕਾ ਹੈ। ਪਿਛਲੇ 10 ਸਾਲਾਂ ਤੋਂ ਕੈਨੇਡਾ ਵਿੱਚ ਹੋਮਲੈਸ ਲੋਕਾਂ ਦੀ ਗਿਣਤੀ ਬਹੁਤ ਵੱਧ ਗਈ ਹੈ। ਦਾ ਸੈਕੰਡ ਬੈਸਟ ਕੰਟਰੀ ਇਨ ਦਾ ਵਰਲਡ, ਜਿਸ ਦੀ ਇਮੀਗ੍ਰੇਸ਼ਨ ਲੈਣ ਲਈ ਸਾਡੇ ਲੋਕ ਲਾਈਨਾਂ ਵਿੱਚ ਲੱਗੇ ਹੋਏ ਹਨ। ਅੱਜ ਇਸ ਹਾਲਤ ਵਿੱਚ ਕਿਸ ਤਰ੍ਹਾਂ ਪਹੁੰਚ ਗਿਆ, ਇਸ ਦੇ ਮੁੱਖ 4 ਰੀਜ਼ਨ ਉੱਤੇ ਅੱਜ ਅਸੀਂ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ। ਵੀਡੀਓ ਨੂੰ ਧਿਆਨ ਨਾਲ ਅਖੀਰ ਤੱਕ ਜ਼ਰੂਰ ਦੇਖਣਾ। ਇਹ ਕੈਨੇਡਾ ਦਾ ਮੈਪ ਹੈ ਜੋ ਅਮਰੀਕਾ ਦੇ ਬਿਲਕੁਲ ਉੱਪਰ ਹੈ। ਏਰੀਆ ਦੇ ਹਿਸਾਬ ਨਾਲ ਕੈਨੇਡਾ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਦੇਸ਼ ਹੈ। ਕੈਨੇਡਾ ਅਤੇ ਅਮਰੀਕਾ ਦਾ ਬਾਰਡਰ ਦੁਨੀਆ ਦਾ ਸਭ ਤੋਂ ਲੰਬਾ ਬਾਰਡਰ ਹੈ। ਕੈਨੇਡਾ ਦੀ 80% ਪਾਪੂਲੇਸ਼ਨ ਇਸ ਬਾਰਡਰ ਦੇ 100 ਮਾਈਲਸ ਏਰੀਆ ਦੇ ਅੰਦਰ ਹੀ ਰਹਿੰਦੀ ਹੈ। ਕੈਨੇਡਾ ਦੀ ਇਹ ਪ੍ਰੋਵਿੰਸ ਓਨਟਾਰੀਓ ਅਰਾਊਂਡ 40% GDP ਕੰਟਰੀਬਿਊਟ ਕਰਦਾ ਹੈ। ਇਸ ਪਾਪੂਲੇਸ਼ਨ ਪੈਟਰਨ ਦਾ ਮੁੱਖ ਕਾਰਨ ਹੈ ਇਸ ਦੇ ਨਾਰਥਰਨ ਸਾਈਡ ਬਹੁਤ ਸਖਤ ਸਰਦੀ ਦਾ ਹੋਣਾ। ਹਰ ਪਾਸੇ ਬਰਫ਼ ਹੀ ਬਰਫ਼ ਦਿਖਾਈ ਦਿੰਦੀ ਹੈ ਜਾਂ ਫਿਰ ਬਹੁਤ ਸਾਰੀਆਂ ਝੀਲਾਂ ਅਤੇ ਦਰਿਆ ਹਨ। ਦੁਨੀਆ ਦੇ 50% ਫਰੈਸ਼ ਵਾਟਰ ਲੇਕ ਕੈਨੇਡਾ ਵਿੱਚ ਹਨ। ਕੈਨੇਡਾ ਵਿੱਚ ਨੈਚੁਰਲ ਰਿਸੋਰਸ ਦੇ ਭੰਡਾਰ ਹਨ। ਕੈਨੇਡਾ ਕੋਲ ਦੁਨੀਆ ਦੇ ਚੌਥੇ ਸਭ ਤੋਂ ਵੱਡੇ ਆਇਲ ਰਿਜ਼ਰਵ ਹਨ। ਇਸ ਤੋਂ ਇਲਾਵਾ ਇੱਥੇ ਪੋਟਾਸ਼, ਕੋਲਾ, ਨੈਚੁਰਲ ਗੈਸ, ਜੀਓਥਰਮਲ એનર્ਜੀ ਦੇ ਵੀ ਭੰਡਾਰ ਹਨ। ਬਹੁਤ ਪਾਣੀ ਹੋਣ ਦੇ ਕਾਰਨ ਇੱਥੇ 60% ਬਿਜਲੀ ਹਾਈਡਰੋ ਥਰਮਲ ਪਲਾਂਟ ਤੋਂ ਆਉਂਦੀ ਹੈ। ਕੈਨੇਡਾ ਦੀ ਮੇਨ ਇੰਡਸਟਰੀ ਮਾਈਨਿੰਗ, ਮੈਨੂਫੈਕਚਰਿੰਗ ਅਤੇ ਰੀਅਲ estate ਹੈ। ਇਹ ਸਭ ਕੁਝ ਇਹਨਾਂ ਪ੍ਰੋਵਿੰਸ ਵਿੱਚ ਹੋਣ ਕਾਰਨ ਜ਼ਿਆਦਾ ਪਾਪੂਲੇਸ਼ਨ ਇੱਥੇ ਹੀ ਰਹਿੰਦੀ ਹੈ। ਇੰਨੀਆਂ ਜ਼ਬਰਦਸਤ ਕੰਡੀਸ਼ਨ ਹੋਣ ਦੇ ਕਾਰਨ ਵੀ ਪਿਛਲੇ ਕੁਝ ਸਾਲਾਂ ਤੋਂ ਕੈਨੇਡਾ ਦਾ ਗ੍ਰਾਫ ਬਹੁਤ ਤੇਜ਼ੀ ਨਾਲ ਹੇਠਾਂ ਜਾ ਰਿਹਾ ਹੈ। 2021 ਵਿੱਚ ਸਿਰਫ 45% ਇਮੀਗ੍ਰੈਂਟਸ ਕੈਨੇਡੀਅਨ ਨੈਸ਼ਨਲ ਬਣੇ। ਇਹ ਉਹ ਲੋਕ ਸਨ ਜੋ 10 ਸਾਲ ਪਹਿਲਾਂ 2010-11 ਵਿੱਚ ਕੈਨੇਡਾ ਆਏ ਸਨ। ਇਸ ਰੇਸ਼ੋ ਨੂੰ ਜੇਕਰ 2001 ਨਾਲ ਕੰਪੇਅਰ ਕਰੀਏ ਤਾਂ ਉਸ ਟਾਈਮ 75% ਇਮੀਗ੍ਰੈਂਟਸ ਕੈਨੇਡੀਅਨ ਨੈਸ਼ਨਲ ਬਣੇ ਸਨ। ਇਸ ਦਾ ਮਤਲਬ ਇਹ ਹੋਇਆ ਕਿ ਜੋ ਲੋਕ ਹੁਣ ਕੈਨੇਡਾ ਵਿੱਚ ਆ ਰਹੇ ਹਨ ਉਹ ਲੰਮੇ ਸਮੇਂ ਤੱਕ ਇੱਥੇ ਨਹੀਂ ਰੁਕਣਾ ਚਾਹੁੰਦੇ। ਇੱਕ ਸਰਵੇ ਅਨੁਸਾਰ 2018 ਤੋਂ ਬਾਅਦ ਆਉਣ ਵਾਲੇ 20% ਲੋਕ ਕੈਨੇਡਾ ਨੂੰ ਛੱਡਣਾ ਚਾਹੁੰਦੇ ਹਨ। ਇਹ ਕੈਨੇਡਾ ਲਈ ਬਹੁਤ ਪਰੇਸ਼ਾਨੀ ਵਾਲੀ ਗੱਲ ਹੈ, ਬਿਕੋਜ਼ ਜਦੋਂ ਕਿਸੇ ਦੇਸ਼ ਦੇ ਇਮੀਗ੍ਰੈਂਟਸ ਉਸ ਦੇਸ਼ ਨੂੰ ਛੱਡਣਾ ਚਾਹਣ ਤਾਂ ਉਸ ਦੇਸ਼ ਲਈ ਇਹ ਡੇਂਜਰਸ ਸਾਈਨ ਹੁੰਦਾ ਹੈ। ਇਸ ਮਹਿੰਗਾਈ ਦਾ ਸਭ ਤੋਂ ਪਹਿਲਾ ਅਤੇ ਸਭ ਤੋਂ ਵੱਡਾ ਰੀਜ਼ਨ ਹੈ ਕਾਸਟ ਆਫ ਲਿਵਿੰਗ। ਪਿਛਲੇ 10 ਸਾਲਾਂ ਵਿੱਚ ਕੈਨੇਡਾ ਵਿੱਚ ਘਰਾਂ ਦੇ ਪ੍ਰਾਈਜ਼ ਅਤੇ ਰੈਂਟ ਡਬਲ ਹੋ ਗਏ ਹਨ। ਇੱਕ ਕੈਨੇਡੀਅਨ ਫੇਮਸ ਵਲੌਗਰ ਅਨੁਸਾਰ ਕੈਨੇਡਾ ਦੇ ਵਾਟਰਲੂ ਵਿੱਚ ਇੱਕ ਬੈਡਰੂਮ ਦਾ ਰੈਂਟ, ਜੋ ਕਿ 2017 ਵਿੱਚ $900 ਸੀ, ਉਹ ਹੁਣ 2024 ਵਿੱਚ ਵੱਧ ਕੇ $2000 ਹੋ ਗਿਆ ਹੈ। ਮਤਲਬ ਸਿਰਫ 7 ਸਾਲਾਂ ਵਿੱਚ ਰੈਂਟ 120% ਵੱਧ ਗਿਆ ਹੈ। ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਵੀ ਕੈਨੇਡਾ ਵਿੱਚ ਐਵਰੇਜ ਮੰਥਲੀ ਸੈਲਰੀ $4000 ਤੋਂ $6000 ਦੇ ਵਿਚਕਾਰ ਹੀ ਹੈ। $6000 ਸੈਲਰੀ ਵੀ ਥੋੜੀ ਅਪਰ ਰੇਂਜ ਯਾਨੀ ਕਿ ਵਾਈਟ ਕਾਲਰ ਜੌਬ ਵਿੱਚ ਹੀ ਹੈ। ਹਾਈ ਟੈਕਸ ਰੇਟ, ਰੈਂਟ, ਕਾਰ ਇੰਸ਼ੋਰੈਂਸ, ਮੈਡੀਕਲ ਇੰਸ਼ੋਰੈਂਸ, ਟਰੈਵਲ ਅਤੇ ਖਾਣ ਪੀਣ ਦੇ ਖਰਚਿਆਂ ਤੋਂ ਬਾਅਦ ਲੋਕਾਂ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੋ ਗਿਆ ਹੈ। ਇੱਕ ਸਰਵੇ ਮੁਤਾਬਕ 63% ਕੈਨੇਡੀਅਨ ਕੋਲ ਆਪਣਾ ਘਰ ਨਹੀਂ ਹੈ। ਘਰਾਂ ਦੇ ਵਧੇ ਹੋਏ ਰੇਟ ਤੇ ਮਹਿੰਗਾਈ ਕਾਰਨ ਜ਼ਿਆਦਾ ਲੋਕ ਆਪਣਾ ਘਰ ਲੈਣ ਦਾ ਪਲਾਨ ਵੀ ਡ੍ਰੌਪ ਕਰ ਚੁੱਕੇ ਹਨ। ਦੂਸਰਾ ਰੀਜ਼ਨ ਹੈ ਸਲੋ ਜੌਬ ਮਾਰਕੀਟ। ਅਸਲ ਵਿੱਚ ਕੈਨੇਡਾ ਬਹੁਤ ਹੈਵਲੀ ਨੈਚੁਰਲ ਰਿਸੋਰਸ ਉੱਤੇ ਡਿਪੈਂਡ ਹੈ। ਕੈਨੇਡਾ ਦਾ 17% GDP ਨੈਚੁਰਲ ਰਿਸੋਰਸ ਤੋਂ ਆਉਂਦਾ ਹੈ। ਇਸ ਦੇ ਨਾਲ GDP ਦਾ 15% ਇਹਨਾਂ ਨੈਚੁਰਲ ਰਿਸੋਰਸ ਦੇ ਐਕਸਪੋਰਟ ਤੋਂ ਆ ਜਾਂਦਾ ਹੈ। ਇਸ ਕਾਰਨ ਕੈਨੇਡੀਅਨ ਗਵਰਨਮੈਂਟ ਇੰਡਸਟਰੀ ਵੱਲ ਜ਼ਿਆਦਾ ਧਿਆਨ ਨਹੀਂ ਦੇ ਰਹੀ। ਹਰ ਸਾਲ ਕੈਨੇਡਾ ਵਿੱਚ ਸਟੂਡੈਂਟਸ ਦੀ ਗਿਣਤੀ ਵੱਧ ਰਹੀ ਹੈ, ਜਿਸ ਕਾਰਨ ਇਹ ਸਾਰਾ ਹਾਊਸਿੰਗ ਬਬਲ ਬਣ ਚੁੱਕਾ ਹੈ। ਇਸ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੋਇਆ ਹੈ ਕਿ ਸਾਰਾ ਪੈਸਾ ਇੰਡਸਟਰੀ ਦੀ ਜਗ੍ਹਾ ਰੀਅਲ estate ਵਿੱਚ ਚਲਾ ਜਾਂਦਾ ਹੈ। ਘਰਾਂ ਦੇ ਪ੍ਰਾਈਜ਼ ਇੰਨੀ ਤੇਜ਼ੀ ਨਾਲ ਵੱਧ ਰਹੇ ਹਨ ਕਿ ਇਨਵੈਸਟਰ ਬਿਜ਼ਨਸ ਜਾਂ ਇੰਡਸਟਰੀ ਤੋਂ ਜ਼ਿਆਦਾ ਰੀਅਲ estate ਵਿੱਚ ਇਨਵੈਸਟ ਕਰ ਰਹੇ ਹਨ। ਜੇਕਰ ਇੰਡਸਟਰੀ ਨਹੀਂ ਲੱਗੇਗੀ ਤਾਂ ਜੌਬਸ ਕਿਵੇਂ ਕ੍ਰੀਏਟ ਹੋਣਗੀਆਂ। ਕੈਨੇਡਾ ਦਾ ਸਭ ਤੋਂ ਜ਼ਿਆਦਾ ਆਇਲ ਅਲਬਰਟਾ ਤੋਂ ਨਿਕਲਦਾ ਹੈ। ਇਸ ਤੇਲ ਦਾ 70% ਅਮਰੀਕਾ ਨੂੰ ਐਕਸਪੋਰਟ ਹੁੰਦਾ ਹੈ। ਕੈਨੇਡਾ ਕੋਲ ਆਇਲ ਲੈਣਾ ਅਮਰੀਕਾ ਨੂੰ ਥੋੜਾ ਮਹਿੰਗਾ ਪੈਣ ਕਾਰਨ ਅਮਰੀਕਾ ਹੁਣ ਆਪਣੇ ਆਇਲ ਰਿਜ਼ਰਵਸ ਵਿੱਚੋਂ ਸਸਤਾ ਤੇਲ ਕੱਢਣਾ ਸ਼ੁਰੂ ਕਰ ਚੁੱਕਾ ਹੈ, ਜਿਸ ਕਾਰਨ ਕੈਨੇਡਾ ਦੀ ਆਇਲ ਦੀ ਡਿਮਾਂਡ ਘਟਦੀ ਜਾ ਰਹੀ ਹੈ। ਇਸ ਤਰ੍ਹਾਂ ਹੀ 2008 ਤੋਂ ਬਾਅਦ ਕੈਨੇਡਾ ਵਿੱਚ ਕਾਰ ਮੈਨੂਫੈਕਚਰਿੰਗ ਲਗਾਤਾਰ ਘਟਦੀ ਜਾ ਰਹੀ ਹੈ। 1990 ਵਿੱਚ ਕੈਨੇਡਾ ਵਿੱਚ 3 ਮਿਲੀਅਨ ਕਾਰਾਂ ਦਾ ਨਿਰਮਾਣ ਕੀਤਾ ਗਿਆ ਸੀ, ਜੋ ਕਿ
2020 ਵਿੱਚ ਘਟ ਕੇ 1.3 ਮਿਲੀਅਨ ਰਹਿ ਗਿਆ ਹੈ। ਇਸ ਦੀ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਕਾਰ ਕੰਪਨੀਆਂ ਕੈਨੇਡਾ ਤੋਂ ਮੈਕਸੀਕੋ ਸ਼ਿਫਟ ਹੋ ਰਹੀਆਂ ਹਨ, ਕਿਉਂਕਿ ਮੈਕਸੀਕੋ ਵਿੱਚ ਲੇਬਰ ਕਾਸਟ ਕਾਫੀ ਘੱਟ ਹੈ। ਤੀਸਰੀ ਵਜ੍ਹਾ ਹੈ ਕੈਨੇਡਾ ਵਿੱਚ ਵਾਧਾ ਹੋਇਆ ਵਾਇਲੈਂਸ ਤੇ ਕ੍ਰਾਈਮ। 2020 ਤੋਂ ਬਾਅਦ ਕੈਨੇਡਾ ਵਿੱਚ ਲੁੱਟਾਂ ਖੋਹਾਂ ਚੋਰੀਆਂ ਦੇ ਕੇਸ ਬਹੁਤ ਵੱਧ ਗਏ ਹਨ। ਕੈਨੇਡੀਅਨ ਨਿਊਜ਼ ਏਜੰਸੀਆਂ ਦੇ ਅਨੁਸਾਰ ਇਸ ਤਰ੍ਹਾਂ ਦੇ ਵਾਇਲੈਂਸ ਤੇ ਕ੍ਰਾਈਮ ਕੈਨੇਡਾ ਵਿੱਚ ਪਹਿਲਾਂ ਕਦੀ ਵੀ ਦੇਖਣ ਨੂੰ ਨਹੀਂ ਮਿਲੇ ਸਨ। ਇਸ ਸਭ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਆਮ ਲੋਕਾਂ ਉੱਪਰ ਬਿਨਾਂ ਕਿਸੇ ਵਜ੍ਹਾ ਦੇ ਅਟੈਕ ਹੋ ਰਹੇ ਹਨ। ਲੋਕ ਸਟਰੀਟ ਤੇ ਜਾ ਰਹੇ ਹੁੰਦੇ ਹਨ ਤਾਂ ਅਚਾਨਕ ਕੋਈ ਆ ਕੇ ਕੁੱਟਮਾਰ ਕਰਨ ਲੱਗਦਾ ਹੈ ਜਾਂ ਧੱਕਾ ਮਾਰ ਦਿੰਦਾ ਹੈ ਜਾਂ ਕਈ ਵਾਰ ਕਿਸੇ ਤਿੱਖੀ ਚੀਜ਼ ਨਾਲ ਹਮਲਾ ਕਰਕੇ ਭੱਜ ਜਾਂਦਾ ਹੈ। ਕ੍ਰਾਈਮ ਐਕਸਪਰਟ ਦੇ ਅਨੁਸਾਰ ਕੋਵਿਡ ਤੋਂ ਬਾਅਦ ਅਨਐਮਪਲਾਇਮੈਂਟ ਅਤੇ ਇਨਫਲੂਐਂਸ ਕਾਰਨ ਬਹੁਤ ਸਾਰੇ ਲੋਕ ਮੈਂਟਲੀ ਇਫੈਕਟ ਹੋ ਗਏ ਹਨ। ਜਿਨ੍ਹਾਂ ਲੋਕਾਂ ਉੱਪਰ ਅਟੈਕ ਹੋ ਰਹੇ ਹਨ ਉਹ ਜ਼ਿਆਦਾਤਰ ਏਸ਼ੀਅਨ ਹੀ ਹਨ। ਹੋ ਸਕਦਾ ਹੈ ਕਿ ਕੈਨੇਡੀਅਨ ਲੋਕ ਕੈਨੇਡਾ ਵਿੱਚ ਵਧੀ ਹੋਈ ਅਨਐਮਪਲਾਇਮੈਂਟ ਅਤੇ ਮਹਿੰਗਾਈ ਦਾ ਕਾਰਨ ਇੱਥੇ ਆਏ ਹੋਏ ਏਸ਼ੀਅਨ ਲੋਕਾਂ ਨੂੰ ਮੰਨਦੇ ਹੋਣ। ਜੇਕਰ ਤੁਸੀਂ ਕੈਨੇਡਾ ਵਿੱਚ ਆਪਣੇ ਕਿਸੇ ਜਾਣਨ ਵਾਲੇ ਨੂੰ ਜੋ ਉੱਥੇ ਕਾਫੀ ਲੰਮੇ ਸਮੇਂ ਤੋਂ ਰਹਿ ਰਿਹਾ ਹੈ ਫੋਨ ਕਰਕੇ ਪੁੱਛੋ ਤਾਂ ਉਹ ਦੱਸੇਗਾ ਕਿ ਕੁਝ ਸਾਲਾਂ ਵਿੱਚ ਹੀ ਕੈਨੇਡਾ ਵਿੱਚ ਕ੍ਰਾਈਮ ਅਤੇ ਵਾਇਲੈਂਸ ਕਾਫੀ ਵੱਧ ਗਿਆ ਹੈ। ਚੌਥਾ ਕਾਰਨ ਹੈ ਜਿਸ ਨਾਲ ਕੈਨੇਡਾ ਦੀ ਰੈਪੂਟੇਸ਼ਨ ਨੂੰ ਕਾਫੀ ਡੈਮੇਜ ਹੋਇਆ ਹੈ, ਉਹ ਹੈ ਹੈਲਥ ਕੇਅਰ ਸਿਸਟਮ। ਕੈਨੇਡੀਅਨ ਲੋਕਾਂ ਨੂੰ ਆਪਣੇ ਹੈਲਥ ਕੇਅਰ ਸਿਸਟਮ ਉੱਪਰ ਬਹੁਤ ਮਾਣ ਸੀ, ਪਰ ਹੁਣ ਉਹ ਵੀ ਬੁਰੀ ਤਰ੍ਹਾਂ ਇਫੈਕਟ ਹੋ ਗਿਆ ਹੈ, ਸਪੈਸ਼ਲੀ ਆਫਟਰ ਕੋਵਿਡ। 2019 ਤੋਂ ਪਹਿਲਾਂ ਤੁਸੀਂ ਕਿਸੇ ਵੀ ਕਲੀਨਿਕ ਤੇ ਜਾਂਦੇ ਸੀ ਤਾਂ ਤੁਹਾਨੂੰ ਪ੍ਰੈਜ਼ੈਂਟ ਟਾਈਮ ਹੀ ਅਪਾਇੰਟਮੈਂਟ ਮਿਲ ਜਾਂਦੀ ਸੀ, ਪਰ ਹੁਣ ਲੋਕਾਂ ਨੂੰ ਆਪਣੇ ਇਲਾਜ ਲਈ ਕਈ ਹਫ਼ਤੇ ਮਹੀਨੇ ਤੱਕ ਉਡੀਕ ਕਰਨੀ ਪੈਂਦੀ ਹੈ। ਹਾਂ, ਪਰ ਜੇਕਰ ਤੁਹਾਨੂੰ ਕੋਈ ਸੀਰੀਅਸ ਬਿਮਾਰੀ ਹੈ ਤਾਂ ਤੁਹਾਨੂੰ ਐਮਰਜੈਂਸੀ ਵਿੱਚ ਜਾਣਾ ਪਵੇਗਾ, ਜਿਵੇਂ ਕਿ ਹਾਰਟ ਅਟੈਕ ਜਾਂ ਐਕਸੀਡੈਂਟ। ਪਰ ਹੁਣ ਕੈਂਸਰ ਦੇ ਇਲਾਜ ਲਈ ਵੀ ਲੋਕਾਂ ਨੂੰ ਲੰਮੀ ਉਡੀਕ ਕਰਨੀ ਪੈਂਦੀ ਹੈ। ਕੈਨੇਡਾ ਵਿੱਚ ਅੱਜ ਦੇ ਸਮੇਂ ਜੋ ਲੋਕ ਹਿੱਟ ਤੇ ਸਕਸੈਸ ਹੋ ਰਹੇ ਹਨ ਉਹ ਹਨ ਸਟੂਡੈਂਟਸ, ਸਪੈਸ਼ਲੀ ਇੰਡੀਅਨਸ ਤੇ ਪਾਕਿਸਤਾਨੀ ਸਟੂਡੈਂਟਸ, ਕਿਉਂਕਿ ਕੈਨੇਡਾ ਵਿੱਚ ਪਹੁੰਚਣ ਤੋਂ ਪਹਿਲਾਂ ਸਟੂਡੈਂਟਸ ਦਾ ਇੱਕ ਮਾਈਂਡ ਸੈੱਟ ਹੋ ਚੁੱਕਾ ਹੁੰਦਾ ਹੈ ਕਿ ਕੈਨੇਡਾ ਪਹੁੰਚ ਕੇ ਕੁਝ ਸਾਲ ਸਟਰਗਲ ਕਰਨਾ ਹੀ ਪਵੇਗਾ। ਇਹ ਮਾਈਂਡ ਸੈੱਟ ਹੀ ਉਹਨਾਂ ਦੀ ਮਦਦ ਕਰਦਾ ਹੈ ਉਹਨਾਂ ਦੇ ਮੁਸ਼ਕਿਲ ਹਾਲਾਤਾਂ ਵਿੱਚ। ਪਰ ਹੁਣ ਸਟੂਡੈਂਟਸ ਲਈ ਵੀ ਹਾਲਾਤ ਕੁਝ ਬਦਲ ਚੁੱਕੇ ਹਨ। ਸਟੂਡੈਂਟਸ ਪਾਰਟ ਟਾਈਮ ਜੌਬਸ ਵਿੱਚ ਜ਼ਿਆਦਾਤਰ ਕੰਮ ਕਲੀਨਿੰਗ, ਵੇਅਰ ਹਾਊਸ ਅਤੇ ਲੇਬਰ ਵਰਕ ਵਿੱਚ ਹੁੰਦਾ ਹੈ, ਪਰ ਹੁਣ ਇਹ ਜੌਬਸ ਵੀ ਤਕਰੀਬਨ ਫੁੱਲ ਹੋ ਚੁੱਕੀਆਂ ਹਨ ਕਿਉਂਕਿ ਲੇਬਰ ਵਾਲੀ ਜੌਬਸ ਮਿਲਣਾ ਵੀ ਮੁਸ਼ਕਿਲ ਹੋ ਗਿਆ ਹੈ। ਕੈਨੇਡਾ ਦਾ ਸਭ ਤੋਂ ਜ਼ਿਆਦਾ ਨੁਕਸਾਨ ਕੋਵਿਡ ਦੇ ਕਾਰਨ ਹੋਇਆ ਸੀ, ਜਿਸ ਨਾਲ ਬਹੁਤ ਜ਼ਿਆਦਾ ਬਿਜ਼ਨਸ ਬੰਦ ਹੋ ਗਏ ਸਨ। ਇਸ ਸਭ ਦੇ ਵਿੱਚ ਲੱਖਾਂ ਲੋਕ ਸਪੈਸ਼ਲੀ ਏਸ਼ੀਆ ਤੋਂ ਇਮੀਗ੍ਰੈਂਟਸ ਤੇ ਸਟੂਡੈਂਟਸ ਕੈਨੇਡਾ ਆਪਣਾ ਕੈਰੀਅਰ ਬਣਾਉਣ ਪਹੁੰਚ ਗਏ। 2021-22 ਵਿੱਚ ਜਿੰਨੇ ਲੋਕ ਕੈਨੇਡਾ ਪਹੁੰਚੇ ਸਨ ਉਹਨੇ ਪਿਛਲੇ 20 ਸਾਲਾਂ ਤੱਕ ਨਹੀਂ ਪਹੁੰਚੇ ਸਨ। ਇਸ ਸਭ ਦੀ ਕਸੂਰਵਾਰ ਜਸਟਿਨ ਟਰੂਡੋ ਦੀ ਸਰਕਾਰ ਹੈ ਜਾਂ ਨਹੀਂ, ਇਸ ਉੱਪਰ ਬਹੁਤ ਡਿਫਰੈਂਟ ਓਪੀਨੀਅਨ ਮਿਲਣਗੇ, ਪਰ ਇਹ ਗੱਲ ਤਾਂ ਫੋਰ ਸ਼ੋਰ ਹੈ ਕਿ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੀ ਅਪਰੂਵਲ ਰੇਟਿੰਗ ਇਸ ਵਕਤ ਬਹੁਤ ਘਟ ਚੁੱਕੀ ਹੈ। 2025 ਦੀ ਇਲੈਕਸ਼ਨ ਵਿੱਚ ਇਸ ਵਾਰ ਜਸਟਿਨ ਟਰੂਡੋ ਨੂੰ ਬਹੁਤ ਮੁਸ਼ਕਿਲ ਟਾਈਮ ਮਿਲਣ ਵਾਲਾ ਹੈ। ਸਟੂਡੈਂਟਸ ਕੈਨੇਡਾ ਵਿੱਚ ਵਧੀ ਹੋਈ ਮਹਿੰਗਾਈ ਤੋਂ ਨਾਖੁਸ਼ ਹਨ, ਖਾਸ ਕਰਕੇ ਜਿਨ੍ਹਾਂ ਨੂੰ ਵਾਈਟ ਕਾਲਰ ਜੌਬ ਨਹੀਂ ਮਿਲੀ। ਉਹ ਬਹੁਤ ਮੁਸ਼ਕਿਲ ਹਾਲਾਤਾਂ ਨਾਲ ਆਪਣਾ ਗੁਜ਼ਾਰਾ ਕਰ ਰਹੇ ਹਨ। ਅੱਜ ਕੈਨੇਡਾ ਦੇ ਹਾਲਾਤ ਭਾਵੇਂ ਜੋ ਵੀ ਹੋਣ, ਪਰ ਕੁਝ ਆਰਥਿਕ ਤੇ ਰਾਜਨੀਤਿਕ ਮਾਹਿਰਾਂ ਦਾ ਕਹਿਣਾ ਹੈ ਕਿ ਕੈਨੇਡਾ ਜਲਦ ਹੀ ਇਹਨਾਂ ਸਾਰੀਆਂ ਮੁਸ਼ਕਲਾਂ ਵਿੱਚੋਂ ਬਾਹਰ ਨਿਕਲ ਆਵੇਗਾ ਤੇ ਫਿਰ ਤੋਂ ਪਹਿਲਾਂ ਵਾਲਾ ਖੁਸ਼ਹਾਲ ਕੈਨੇਡਾ ਬਣ ਕੇ ਦੁਨੀਆ ਨੂੰ ਹੈਰਾਨ ਕਰ ਦੇਵੇਗਾ। ਤੁਸੀਂ ਕੈਨੇਡਾ ਦੀ ਸਿਚੁਏਸ਼ਨ ਬਾਰੇ ਇਸ ਵੀਡੀਓ ਵਿੱਚ ਜੋ ਦੱਸਿਆ ਗਿਆ ਹੈ ਉਸ ਨਾਲ ਸਹਿਮਤ ਹੋ ਜਾਂ ਨਹੀਂ, ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਨਾ। ਇਹ ਹਨ ਉਹ ਸੋਰਸ ਜਿਨ੍ਹਾਂ ਨਾਲ ਅਸੀਂ ਇਸ ਵੀਡੀਓ ਲਈ ਕੰਸਲਟ ਕੀਤਾ ਹੈ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।